ਅਸਲਾਮੁਅਲੈਕੁਮ ਵਾਅਲੈਕੁਮ ਸਲਾਮ ਮਲੇਕਾਰੇ ਥੋੜਾ ਜਿਹਾ ਕੰਮ ਆ ਬਚਿਆ ਹੁਣ ਇੱਕੇ ਬੰਦਾ ਜੀ ਕੀ ਲੱਗਦਾ ਹੈ ਰੇਮ ਵਗੈਰਾ ਸਾਰਾ ਕੁਝ ਕੰਪਲੀਟ ਹੈ ਤੇ ਇੱਕ ਹੁਣ ਨਾ ਕੇ ਬਣਾ ਬਚਿਆ ਇਨਸ਼ਾਅੱਲਾ ਦੁਆ ਕਰੋ ਜਲਦ ਕੰਪਲੀਟ ਥੀ ਵੇ ਅੱਜ ਦੂਜਾ ਦਿਨ ਹੈ ਕਿ ਫੁੱਲ ਨਾ ਜ਼ਬਰਦਸਤ ਸੂਰਜ ਨਿਕਲਦਾ ਪਏ ਮੌਸਮ ਬਿਲਕੁਲ ਠੀਕ ਹੈ ਸਾਰਾ ਕੰਮ ਮਾਸ਼ਾਅੱਲਾ ਚੱਲਿਆ ਹੋਏ ਤੇ ਹੁਣ ਥੋੜਾ ਜਿਹਾ ਕੰਮ ਆ ਬਚਿਆ ਬਾਕੀ ਫਾਈਨਲ ਕਰ ਗਿਨਾ ਹੈ ਹਾਂ ਕੇਬਰ ਅੱਛਾ ਹੁਣ ਅੱਜ ਕਿੰਨੇ ਲੀਟਰ ਲਾਏ ਸੀ ਅੱਜ ਤਕਰੀਬਨ 2 ਲੀਟਰ ਪੂਰੇ ਤੇ 1 ਗਨ ਪਹਿਲੇ ਲਿਆ ਸੀ ਅੱਛਾ ਸਮਝੋ 2.5 ਤੋਂ ਥੋੜਾ ਜਿਹਾ ਘੱਟ ਹੈ ਉਹ ਡਰੰਗ ਤੇ ਨਾ ਤਾਂ 2.5 ਲੀਟਰ ਹੈ ਨਾ ਇਹਦੇ ਵਿੱਚ ਥਿੰਨਾਰੀ ਪਾਉਣੇ ਹਾਰਡਨਾਰੀ ਪਾਉਣੇ 2.5 ਦਾ ਪਾਣੀ ਥੀ ਬਣੇ ਤੇ 5 ਲੀਟਰ ਸਵੇਰ ਤੋਂ ਸ਼ਾਮ ਤਾਈਂ ਮਸੇ ਗਨ ਕਰਾਸ ਕਰੀਏ ਮੁਖਤਸਾਰੇ ਤੇ ਇਹ ਕੁਝ ਕੰਮ ਥਿੰਦਾ ਬੰਦੇ ਥੋੜੇ ਆ ਔਰ ਗਨ ਥੋੜੇ ਬੰਦੇ ਨੂੰ ਡੂ ਗਨ ਆਵੇਂ ਨਾਲ ਨਾ ਜਿਆਦਾ ਕੰਮ ਵੱਧ ਕੰਮ ਚੱਲੇ ਆ ਬਹਿ ਇੱਕ ਬੰਦਾ ਅੱਗੇ ਸ਼ੁਰੂ ਆਂਦਾ ਪੇ ਬੇ ਆ ਪਿੱਛੇ ਸ਼ੁਰੂ ਆਂਦਾ ਪੇ ਇਸ ਤਰ੍ਹਾਂ ਤੇ ਔਰ ਇਦਾ ਸਮਾਨ ਬਹੁਤ ਜ਼ਿਆਦਾ ਆ ਬਿਲਕੁਲ ਤੇ ਆਈਟਮ ਬਹੁਤ ਜ਼ਿਆਦਾ ਆ 19 ਦਾ ਕਮਤ ਕਮ 46 47 ਪੇ ਪੇ ਸਿਰਫ ਪੇਪ ਜਿਹੜੇ ਡੀਜ਼ਲ ਪੇਪ ਆਇਲ ਹਾਈਡਰੌਲਿਕ ਜਨਾਬ ਸਟੇering ਔਰ ਇਹ ਸਰਵੇ ਦੇ ਟੈਂਕੀ ਦੇ ਬੋਸਟਰਾਂ ਦੇ ਡਬਲ ਬੋਸਟਰਾਂ ਦੇ ਇਥੇ ਇੱਕ ਵੀ ਨਹੀਂ ਹੁੰਦਾ ਉਹ ਕਿਤਨੇ ਡੂ ਐਨਾ ਇਹ ਦੂ ਤੇ ਟਾਈਮ ਤੇ ਲੱਗਣਾ ਹੈ ਕਿ ਕਿ ਆਲੇ ਅੰਦਰੋਂ ਬਾਹਰੋਂ ਰਮਣਾ ਬਾਸੋ ਰੰਗ ਇਹ ਦੂ ਤੇ ਜ਼ਿਆਦਾ ਰੰਗ ਹੀ ਜ਼ਿਆਦਾ ਲੱਗਣਾ ਹੈ ਥਿਨਰ ਹੀ ਜ਼ਿਆਦਾ ਲੱਗਣੇ ਹਰ ਚੀਜ਼ ਇਹ ਦੂ ਤੇ ਵਧਣੀ ਹੈ ਕਿਉਂਕਿ ਇਹਦਾ ਪਾਰਟਸ ਬਹੁਤ ਜ਼ਿਆਦਾ ਹੈ ਹਾਂ ਜੀ ਤੇ ਹੁਣ ਥੋੜਾ ਕਮ ਆਰੇ ਬਹੁਤ ਸਾਰਾ ਨਾ ਜਨਾਬ ਲੋਗ ਹੁਣ ਕਾਫੀ ਗੱਲਾਂ ਕਰੀਂਦੇ ਪੈਨ ਬਡੇਲੀ ਨਾ ਇਹ ਜਨਾਬ ਰੇਮੀ ਦਿਖਾਉਂਦੇ ਖੜੇ ਨੇ ਇੱਕ ਦਿਹਾੜੀ ਰੇਮ ਸਾਫਤੀ ਸਨ ਇੱਕ ਦਿਨ ਉਨਤੇ ਅਸਟਰ ਲੱਗ ਸੀ ਦੂਜੇ ਦਿਰੀ ਰੇਗਮਾਲ ਕਰਕੇ ਉਦੋਂ ਤੇ ਰੰਗ ਲੱਗ ਸੀ ਠੀਕ ਹੈ ਵਾਤ ਤੀਜੀ ਦਿਹਾੜਾ ਕੇ ਉਹ ਕੰਪਲੀਟ ਸੀ ਇੱਕ ਟਾਈਮ ਹੀ ਚਾਕਰ ਉਸਨ ਪੂਰੇ ਨੂੰ ਰੰਗ ਦੇ ਉਤਰਾਂ ਗੇ ਲੁੜ ਪੌਂਦੇ ਲੁੜ ਪੌਂਦੇ ਵਕਫਾ ਦੇ ਦੇ ਕਿਉਂ ਉਦੋਂ ਤੇ ਰੰਗ ਚੜਨਾ ਪੌਂਦਾ ਕੇ ਕੇ ਹਾਲੇ ਅਚ ਹੁਣ ਉਹ ਜਵਾਨੀਆਂ ਕਿ ਜਿਨ੍ਹਾਂ 1 ਲੀਟਰ ਲਾ ਦਿੱਤੇ ਪੂਰੀ ਬਾਡੀ ਤੇ ਅਸਾਂ ਕਮਤ ਕਮ ਪਾਣੀ ਲੀਟਰ ਲਾ ਦਿੱਤਨ ਬਾਡੀ ਤੇ ਕੇ ਕੇ ਹਾਲੇ ਫਰਕ ਹਮਣਾ ਹੈ ਨਾ ਸਰੇ ਬਾਡੀ ਦੇ ਉਹਨਾਂ ਰੰਗ ਹੋਇਆ ਤੇ ਕੋਈ ਟਾਈਮ ਕਦੋਂ ਦਾ ਛੀਕਾ ਨਾ ਗਿਆ ਹੋਇਆ ਤੇ ਰੰਗ ਮੋਟੇ ਅਤੇ ਮੋਟੇ ਰੰਗ ਦੀ ਫਰਮਾਇਸ਼ ਆਈ ਥੋੜੀ ਕਿ ਰੰਗ ਮੋਟਾ ਹੋਵੇ ਸਾਡੇ ਆਪਣੇ ਦੇਲੂਂ ਦੇ ਕਿ ਰੰਗ ਮੋਟਾ ਹੋਣਾ ਚਾਹੀਦਾ ਹਾਂ ਇਤਨੀ ਮਿਹਨਤ ਨਹੀਂ ਬੇ ਰੰਗ ਪਤਲਾ ਹੋਏ ਦਵਾਰ ਰੰਗ ਦਾ ਕੀ ਫਾਇਦਾ ਨਾ ਹਾਂ ਜੀ ਇਸ ਤੋਂ ਟਾਈਮ ਲੱਗਵੰਦਾ ਥੋੜਾ ਜਿਹਾ ਮਾਜ਼ਰਾ ਤੇ ਔਰ ਇਹਦੂ ਤੇ ਟਾਈਮ ਵੀ ਜ਼ਿਆਦਾ ਲੱਗੇ ਇਹਦੇ ਪਾਰਟਸ ਆਈਟਮ ਵੀ ਜ਼ਿਆਦਾ ਹਨ ਇਹੇ ਵਕਤ ਸਰਦੀਆਂ ਤੇ ਮਸਲੇ ਲੈਗ ਸਾਰੇ ਬਣ ਗਏ ਠੀਕ ਹੈ ਜਨਾਬ ਵੀਡੀਓ ਅਚੀ ਲਗੇ ਲਾਈਕ ਸ਼ੇਅਰ ਕਮੈਂਟ ਅਲਾ ਫਿਰ